कैनेडियन नैशनल एंथम नूं पंजाबी दे विच गाया गया है। कुछ दिन पहला नैशनल हॉकी लीग दी एक गेम जो कि विनिपेग जेट्स अते कोलोराडो एवलांश दरम्यान हुई, इस दौरान नैशनल एंथम नूं पहली बार पंजाबी दे विच गाया गया। ते एक बहुत ही खास मौका सी, एम्बर ट्रेल्स स्कूल दे किंडरगार्डन ते ग्रेड 8 तक दे स्टूडेंट्स दा क्वायर यानी कि समूह बच्चों का, उन्होंने बहुत ही शानदार तरीके दे नाल परफॉर्मेंस दित्ती। इस विषय उत्ते गलबात करन इस वक्त मेरे नाल जुड़ चुके ने स्क्वायर दा हिस्सा रहे डॉक्टर किरण पाल कौर सरॉय। डॉक्टर साहब बहुत बहुत स्वागत है रेड एफ एम ते। थैंक यू जी। डॉक्टर साहब, सब तो पहला तो मैं थोड़े तो यह जानना चाहाँगा कि तुसी स्क्वायर दा हिस्सा रहे, किवें दा महसूस होया ते इसलिए किन्नी तैयारी की गई, क्योंकि एक नैशनल एंथम तो उसके शब्दों चुकना फिर उन्होंने ट्रांसलेट कराना, लिटरल ट्रांसलेशन करानी ताकि उसका मायना उसका अर्थ ना बदलिया जाए, ये सारी बड़ी वड्डी चैलेंजेस होंगे, किड्डी तैयारी सी, की टीम सी, थोड़ा उस बारे साडे लिसनर्स नूं जाणू कराओ। हाँ जी जरूर जी, पहला तो सारिआं नूं सति श्री अकाल ते वाहिगुरू जी का खालसा वाहिगुरू जी की फतेह। यह एंथम तैयार करने के लिए एक्चुअली पहला एम्बर ट्रेल्स एलीमेंट्री स्कूल वाले बच्चों ने ट्रांसलेशन एक होर की तैयारी की सी, ते फिर जिहड़े एक ऑर्गेनाइजर्स सीगे उत्थे साउथ एशियन हेरिटेज नाइट ते गनी मान, उन्हां दा संपर्क मेरे नाल होया ते उन्होंने पूछया कि आपां ट्रांसलेशन सही तरीके नाल किस तरह कर सकते हैं। सो फिर इस जो क्वेश्चन उन्होंने पूछा, फिर मैं क्या भी आप आए करते हैं, आप कुछ कम्युनिटी लीडर्स, कुछ एकेडमिक्स, कुछ प्रोफेशनल इंस्टीट्यूशन की आप सलाह ले लें, तो विनिपेग के जो खास पुराने कम्युनिटी लीडर्स आ उन्होंने एक मेरे पिता जी गुरमुख सिंह सरोए, तो प्रोफेशनल इंस्टीट्यूशन जो पंजाब यूनिवर्सिटी पटियाले की डीन डॉक्टर अमृतपाल कौर ने गए, वो हैगी वाइफ ऑफ डॉक्टर गुरनाम सिंह, उन्होंने मैं संपर्क किया, तो कुछ एकेडमिक्स अपने ब्रिटिश कोलंबिया तो भी उन्होंने भी बहुत मदद की, टीचर्स है उत्थे लिंग्विस्टिक्स डिपार्टमेंट विच भी काम करते हैं, तो उन्होंने सारिया के मदद के नाल जिहड़ी यह दो तीन लाइन्स ट्रांसलेट कीतियां, काफ़ी ध्यान दे नाल एक एक वर्ड नू देख के पंजाब यूनिवर्सिटी पटियाला लिंग्विस्टिक्स डिपार्टमेंट के नाल सलाह करके यह ट्रांसलेशन हुई ने। डॉक्टर किरण पाल जी, ट्रांसलेशन तो एक अपने आप दे विच चैलेंज सी, ट्रांसलेशन हो जाती लेकिन उसनू फिर कंपोज करना, एक म्यूजिक दे विच कंपोज करना, उसी धुन दे विच उन्हां शब्दां नू गाना, मतलब ये ऑलमोस्ट कई बार तो ऐं लगता भी कि मैनू लगता कि जे आप किसी होर नैशनल एंथम फॉर इंस्टेंस इंडिया की नैशनल एंथम लै लीए, किसी होर मुल्क की लईए, बड़ा मुश्किल होएगा जे इंडिया की नैशनल एंथम नू आपां नू अंग्रेजी दे विच गाना पै जाए। सो ये वाइस वर्सा जे आपां वेखीए, सो कंपोजिशन किड्डा क वड्डा चैलेंज सी, तुसीं खुद परफॉर्म किया, आई थिंक तुसीं एक साज है ताउस, मैनू उहदे बारे ज़्यादा जानकारी नहीं है, जे तुसीं उह वी दस सको वी तुसीं उह किहड़े साज वरते, एक कंपोज मीनिंग भी ना बदला जाए। ਤੇ ਸੈਕਿੰਡ ਕੁਐਸਚਨ ਜਿਹੜਾ ਤੁਹਾਡਾ ਹੈਗਾ ਟਾਊਸ ਇੰਸਟਰੂਮੈਂਟ ਬਾਰੇ, ਟਾਊਸ ਇੰਸਟਰੂਮੈਂਟ ਆਪਣੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੇ ਬਣਵਾਇਆ ਸੀਗਾ, ਸੋ ਉਸ ਟਾਈਮ ਦਾ ਇਹ ਸਾਜ ਹੈਗਾ, ਤੇ ਇਹ ਤਾਂਤੀ ਸਾਜ ਆ, ਇਹ ਗਾਜੀ ਦੇ ਨਾਲ ਵੱਜਦਾ ਤੇ ਇਹਦੇ ਮੈਟਲ ਦੇ ਸਟ੍ਰਿੰਗਸ ਹੈਗੇ ਆ। ਇਹਦਾ ਡਾਇਰੈਕਟਰ ਮਿਊਜ਼ਿਕ ਕੰਪੋਜ਼ਰ ਕਿਹਨੂੰ ਕਹਿ ਸਕਦੇ ਆ, ਕੌਣ ਇਹਦੇ ਪਿੱਛੇ ਡਾਇਰੈਕਟ, ਕਿਉਂਕਿ ਮਿਊਜ਼ਿਕ ਫਾਈਨਲੀ ਕੰਪੋਜ਼ ਤਾਂ ਡਾਇਰੈਕਟ ਕਿਸੇ ਨੇ ਕੀਤਾ, ਕੌਣ ਕਿਹਨਾਂ ਵੱਲੋਂ ਕੀਤਾ ਗਿਆ ਇਹ? ਸੋ ਜਿਹੜਾ ਕੈਨੇਡੀਅਨ ਨੈਸ਼ਨਲ ਐਂਥਮ ਦਾ ਟਿਊਨ ਤਾਂ ਬਣਿਆ ਹੋਇਆ ਆਲਰੇਡੀ, ਉਹ ਅਸੀਂ ਫੋਲੋ ਕੀਤਾ, ਤੇ ਆਪਣੇ ਐਂਬਰ ਟ੍ਰੇਲਸ ਕੁਆਇਰ ਦੇ ਟੀਚਰ ਉਹਨਾਂ ਨੇ ਬੱਚਿਆਂ ਨੂੰ ਡਾਇਰੈਕਟ ਕੀਤਾ, ਤੇ ਜਿਹੜੇ ਦੋ ਮੇਨ ਵੋਕਲਿਸਟ ਸੀਗੇ, ਇੱਕ ਤਾਂ ਮੇਰੇ, ਮੈਂ ਕਈ ਸਾਲਾਂ ਤੋਂ ਮੈਂ ਕੀਰਤਨ ਵੀ ਸਿਖਾਉਂਦੀ ਰਹੀ ਹਾਂ, ਤੇ ਇੱਕ ਤਾਂ ਮੇਰੀ ਕੀਰਤਨ ਸਟੂਡੈਂਟ ਸੀ ਸਿਮਰ ਸੇਠੀ, ਤੇ ਦੂਸਰੀ ਕੁੜੀ ਐਕਚੁਅਲੀ ਮੈਂ ਤਾਂ ਉਸ ਦੇ ਡੈਮੋਨਸਟ੍ਰੇਸ਼ਨ ਗੁਰਦੁਆਰਾ ਸਾਹਿਬ ਕਰਨ ਗਈ ਸੀ, ਉੱਥੇ ਮੈਨੂੰ ਜਿਹੜੀ ਦੂਸਰੀ ਕੁੜੀ ਮੇਨ ਵੋਕਲਿਸਟ ਸੀ ਹਰਮਨ ਕਟੋਰਾ, ਉੱਥੇ ਮੈਨੂੰ ਮਿਲੀ। ਸੋ ਇਸ ਤਰ੍ਹਾਂ ਬਹੁਤ ਛੇਤੀ ਛੇਤੀ ਸਾਡੀ ਟੀਮ ਬਣ ਗਈ, ਤੇ ਉਸੇ ਡੈਮੋਨਸਟ੍ਰੇਸ਼ਨ ਦੇ ਵਿੱਚ ਜਿਹੜੇ ਵੀਰ ਜੀ ਸਰੰਗੀ ਵਜਾਉਂਦੇ ਸੀ ਉਹ ਵੀ ਮੈਨੂੰ ਉੱਥੇ ਮਿਲੇ ਸੀ, ਤੇ ਅਸੀਂ ਮਤਲਬ ਦੋ ਤਿੰਨ ਦਿਨਾਂ ਦੇ ਵਿੱਚ ਟੀਮ ਇਕੱਠੀ ਕਰਕੇ ਕੰਪੋਜੀਸ਼ਨ ਜਿਹੜੀ ਹੈਗੀ ਆ ਤਾਊਸ ਤੇ ਸਰਗਮ ਦੀ ਕੰਪੋਜੀਸ਼ਨ, ਉਹ ਮੇਰੇ ਜਿਹੜੇ ਉਸਤਾਦ ਆ ਟੋਰਾਂਟੋ ਵਿੱਚ ਭਾਈ ਰੁਪਿੰਦਰ ਸਿੰਘ ਜੀ, ਉਹਨਾਂ ਦੇ ਮਦਦ ਦੇ ਨਾਲ ਫਿਰ ਤਾਂ ਉਸ ਦੇ ਉੱਤੇ ਕੰਪੋਜੀਸ਼ਨ ਬਣਾਈ, ਫਿਰ ਚਾਰ ਪੰਜ ਦਿਨਾਂ ਵਿੱਚ ਪ੍ਰੈਕਟਿਸ ਕਰਕੇ ਘਰੇ ਰਿਹਰਸਲਸ ਕਰਕੇ
ਐਂਬਰ ਟ੍ਰੇਲਸ ਵਾਲੇ ਬੱਚੇ ਸਕੂਲ ਵਿੱਚ ਰਿਹਰਸਲ ਕਰਦੇ ਸੀ ਤੇ ਮੈਂ ਆਪਣੇ ਟੀਮ ਦੇ ਨਾਲ ਘਰੇ ਕਰਦੇ ਸੀ, ਫਿਰ ਅਸੀਂ ਸਾਰੇ ਮਿਲ ਕੇ ਪ੍ਰੈਕਟਿਸ ਕੀਤਾ ਤੇ ਇਸ ਤਰ੍ਹਾਂ ਸਾਰਾ ਛੇਤੀ ਛੇਤੀ ਸਾਰਾ ਕੁਝ ਰੀਲੀ ਨਾਈਸਲੀ ਟੁਗੈਦਰ ਹੋ ਗਿਆ ਸੀ। ਫਾਈਨਲੀ ਰਿਸਪੌਂਸ ਕਿਹੋ ਜਿਹਾ ਹੈ, ਕਿਉਂਕਿ ਕਈ ਨੁਕਤਾਚੀਨੀ ਵੀ ਹੋ ਰਹੀ ਹੈ, ਲੇਕਿਨ ਮੈਂ ਚਾਹਾਂਗਾ ਵੀ ਕਮਿਊਨਿਟੀ ਦਾ ਕੀ ਰਿਸਪੌਂਸ ਹੈ ਪੰਜਾਬੀ ਦੇ ਵਿੱਚ ਨੈਸ਼ਨਲ ਐਂਥਮ ਸੁਣ ਕੇ? ਤਾਂ ਮੈਨੂੰ ਲੱਗਦਾ ਬਾਗੋ ਬਾਗ ਹੋ ਗਏ, ਲੋਕ ਬੜੇ ਖੁਸ਼ ਹੋਏ, ਬਹੁਤ ਐਕੋਲਡਸ ਮਿਲ ਰਹੇ ਹੈਗੇ ਨੇ। ਸੋ ਤੁਹਾਨੂੰ ਕੀ ਰਿਵਿਊਜ਼ ਮਿਲ ਰਹੇ ਹੈਗੇ ਨੇ? ਵੱਧ ਘੱਟ ਲੋਕਾਂ ਨੇ ਕਿਹਾ ਵੀ ਹੋਰ ਇੰਪਰੂਵਮੈਂਟ ਦੀ ਲੋੜ ਹੈ ਜਾਂ ਸੈਟਿਸਫਾਈਡ? ਸੋ ਫਾਰ ਜਿੰਨੇ ਰਿਵਿਊਜ਼ ਮੈਨੂੰ ਪਰਸਨਲੀ ਮਿਲੇ ਆ ਬਹੁਤ ਜ਼ਿਆਦਾ ਪੋਜ਼ਿਟਿਵ ਮਿਲੇ ਨੇ, ਤੇ ਈਵਨ ਨਾਨ ਪੰਜਾਬੀ ਕਮਿਊਨਿਟੀ ਵੱਲੋਂ ਬਹੁਤ ਪੋਜ਼ਿਟਿਵ ਫੀਡਬੈਕ ਮਿਲ ਰਹੀ ਆ। ਅੱਜ ਵੀ ਮਿਲ ਰਹੀ ਸੀ, ਪੇਸ਼ੈਂਟਸ ਕਲੀਨਿਕ 'ਤੇ ਆ ਰਹੇ ਨੇ ਅਤੇ ਉਹ ਬਹੁਤ ਖੁਸ਼ ਸੀ, ਉਹਨਾਂ ਨੂੰ ਵੀ ਬਹੁਤ ਮਾਣ ਮਹਿਸੂਸ ਹੋ ਰਿਹਾ ਸੀ ਕਿ ਪੰਜਾਬੀ ਕਮਿਊਨਿਟੀ ਦਾ ਮਤਲਬ ਕੈਨੇਡਾ ਦੇ ਪ੍ਰਤੀ ਇੰਨਾ ਪਿਆਰ ਹੈਗਾ, ਅਤੇ ਉਹਨਾਂ ਨੂੰ ਵੀ ਪਤਾ ਕਿ ਆਪਣੀ ਸਿੱਖ ਕਮਿਊਨਿਟੀ ਪੰਜਾਬੀ ਕਮਿਊਨਿਟੀ ਵਿੱਚ ਆਪਣੇ ਯੂ ਨੋ ਡਿਫੈਂਸ ਮਿਨਿਸਟਰ ਹਰਜੀਤ ਸੱਜਣ ਅਤੇ ਆਪਣੇ ਆਰਮੀ ਵਿੱਚ, ਪੁਲਿਸ ਵਿੱਚ, RCMP ਵਿੱਚ ਸਿੱਖ ਆਪਣੇ ਦੇਸ਼ ਲਈ ਖੜੇ ਨੇ, ਸੋ ਉਹਨਾਂ ਨੂੰ ਵੀ ਬਹੁਤ ਮਾਣ ਮਹਿਸੂਸ ਹੋਇਆ ਕਿ ਆਪਣੇ ਪੰਜਾਬੀ ਐਂਡ ਸਿੱਖ ਕਮਿਊਨਿਟੀ ਨੇ ਇਸ ਦੇਸ਼ ਨੂੰ ਇੰਨਾ ਪਿਆਰ ਦਿੱਤਾ। ਇੱਥੇ ਇੱਕ ਮੇਰਾ ਹੋਰ ਸਵਾਲ ਹੈ ਕਿ ਹਾਫ ਮਿਲੀਅਨ ਤਕਰੀਬਨ 5,20,000 ਤੋਂ ਵੱਧ ਪੰਜਾਬੀ ਬੋਲਣ ਵਾਲੇ, ਸਮਝਣ ਵਾਲੇ, ਭਾਸ਼ਾ ਦਾ ਇਸਤੇਮਾਲ ਕਰਨ ਵਾਲੇ ਪੰਜਾਬੀ ਕੈਨੇਡਾ ਦੇ ਵਿੱਚ ਹੈਗੇ ਨੇ, ਬਸ਼ਿੰਦੇ ਵੀ ਹੈਗੇ ਨੇ। ਸੋ ਪਿਛਲੇ ਸਾਲ ਯੂਕਰੇਨੀਅਨ ਭਾਸ਼ਾ ਦੇ ਵਿੱਚ ਵੀ ਕੈਨੇਡੀਅਨ ਨੈਸ਼ਨਲ ਐਂਥਮ ਨੂੰ ਗਾਇਆ ਗਿਆ ਸੀ। ਸੋ ਤੁਹਾਡੇ ਵੀ ਕੁਝ ਰੈਫਰੈਂਸਿਸ ਉਸ ਅਨੁਭਵ ਤੋਂ ਸੀ, ਕਿਉਂਕਿ ਇੰਗਲਿਸ਼ ਅਤੇ ਫਰੈਂਚ ਤੋਂ ਇਲਾਵਾ ਸ਼ਾਇਦ ਯੂਕਰੇਨ ਹੀ ਅਜਿਹੀ ਭਾਸ਼ਾ ਹੈ ਅਤੇ ਪੰਜਾਬੀ ਭਾਸ਼ਾ। ਸੋ ਇਹ ਯੂਕਰੇਨ ਦੀ ਜਿਹੜੀ ਰੈਂਡੀਸ਼ਨ ਜਾਂ ਜੋ ਰੈਸੀਟੇਸ਼ਨ ਹੋਈ ਉਸ ਨੂੰ ਵੀ ਤੁਸੀਂ ਰੈਫਰੈਂਸ ਪੁਆਇੰਟ ਵਜੋਂ ਲਿਆ? ਐਕਚੁਅਲੀ ਨਹੀਂ, ਅਸੀਂ ਕੋਈ ਯੂਕਰੇਨ ਦਾ ਰੈਫਰੈਂਸ ਪੁਆਇੰਟ ਲਿਆ ਨਹੀਂ, ਪਰ ਦੈਟਸ ਰੀਅਲੀ ਨਾਈਸ ਕਿ ਯੂਕਰੇਨ ਵਿੱਚ ਯੂ ਨੋ ਯੂਕਰੇਨੀਅਨ ਵਿੱਚ ਐਂਥਮ ਗਾਇਆ ਗਿਆ। ਮੇਰੇ ਬ੍ਰਦਰ ਇਨ ਲਾ ਐਕਚੁਅਲੀ ਯੂਕਰੇਨੀਅਨ ਆ, ਸੋ ਦੈਟਸ ਵੈਰੀ ਨਾਈਸ। ਤੇ ਤੁਸੀਂ ਸੁਣਿਆ ਤੇ ਕੰਪੇਅਰ ਕੀਤਾ ਕਿ ਉਹਨਾਂ ਦੀ ਰੈਸੀਟੇਸ਼ਨ ਤੇ ਪੰਜਾਬੀ ਰੈਸੀਟੇਸ਼ਨ ਜ਼ਿਆਦਾ ਬਿਹਤਰ ਕਿਹੜੀ ਸੀ? ਐਕਚੁਅਲੀ ਨਹੀਂ, ਅਸੀਂ ਕੰਪੇਅਰ ਨਹੀਂ ਕੀਤਾ, ਤੇ ਅਸੀਂ ਮੋਸਟਲੀ ਫੋਕਸ ਅਸੀਂ ਇਹੀ ਕੀਤਾ ਵੀ ਸਾਡਾ ਬੈਸਟ ਤੋਂ ਬੈਸਟ ਐਫਰਟ ਪੰਜਾਬੀ ਤੋਂ ਇੰਗਲਿਸ਼ ਵਿੱਚ ਅਸੀਂ ਕਿਸ ਤਰ੍ਹਾਂ ਟ੍ਰਾਂਸਲੇਟ ਕਰ ਸਕੀਏ। ਇਸ ਕਰਕੇ ਅਸੀਂ ਕੋਈ ਹੋਰ ਕੰਪੈਰੀਸਨ ਹੋਰ ਕਿਸੇ ਭਾਸ਼ਾ ਦੇ ਨਾਲ ਕੀਤੀ ਨਹੀਂ। ਸੋ ਫਾਈਨਲੀ ਇਹ ਤੁਹਾਡੇ ਲਈ ਬਹੁਤ ਉਤਸ਼ਾਹ ਵਾਲੀ ਗੱਲ ਹੋਏਗੀ, ਬੱਚਿਆਂ ਲਈ ਵੀ, ਜਿਹੜੇ ਸਟੂਡੈਂਟਸ ਨੇ ਪਰਫੋਰਮ ਕੀਤਾ, ਕੁਆਇਰ ਨੇ, ਉਹ ਵੀ ਬੱਚੇ ਨੇ ਬਹੁਤ ਹੀ ਲਾਮਿਸਾਲ ਪੇਸ਼ਕਾਰੀ ਸੀ। ਸੋ ਭਵਿੱਖ ਦੇ ਵਿੱਚ ਇਸ ਤਰੀਕੇ ਦੀਆਂ ਹੋਰ ਕੰਪੋਜੀਸ਼ਨਸ ਦਾ ਵੀ ਵਿਚਾਰ ਆਏਗਾ ਜਾਂ ਨੈਸ਼ਨਲ ਐਂਥਮ ਇਜ਼ ਦ ਐਂਡ ਆਫ ਇਟ ਆਲ? ਦੇਖੋ ਫਿਊਚਰ ਕੀ ਲਿਆਉਂਦਾ ਆਪਣੇ ਲਈ, ਆਪਾਂ ਤਾਂ ਹਾਜ਼ਰ ਹਾਂ ਅਤੇ ਯੂ ਨੋ ਇਸ ਤਰ੍ਹਾਂ ਦੀ ਸੇਵਾ ਵਿੱਚ ਹਮੇਸ਼ਾ ਹਾਜ਼ਰ ਹਾਂ, ਅਤੇ ਕੈਨੇਡਾ ਦੀ ਮਤਲਬ ਦਿਸ ਇਜ਼ ਵੈਰੀ ਗੁੱਡ ਰੈਪ੍ਰਜੈਂਟੇਸ਼ਨ ਕੈਨੇਡਾ ਲਈ, ਕਿਉਂਕਿ ਕੈਨੇਡਾ ਵਿੱਚ ਹੁਣ ਪੰਜਾਬੀ ਇਜ਼ ਦਾ ਥਰਡ ਮੋਸਟ ਸਪੋਕਨ ਲੈਂਗੁਏਜ, ਸੋ ਹੌਲੀ ਹੌਲੀ ਆਈ ਥਿੰਕ ਮੋਰ ਇਨੀਸ਼ੀਟਿਵਸ ਆਉਣਗੇ ਅਤੇ ਉਹਦੇ ਵਿੱਚ ਜੇ ਕਿਸੇ ਕਿਸਮ ਦੀ ਸੇਵਾ ਦੀ ਲੋੜ ਪਵੇ ਤਾਂ ਆਪਾਂ ਹਾਜ਼ਰ ਹਾਂ। ਡਾਕਟਰ ਕਿਰਨਪਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ ਸਮਾਂ ਦੇਣ ਲਈ ਸਾਨੂੰ। ਥੈਂਕ ਯੂ, ਤੁਹਾਡਾ ਬਹੁਤ ਬਹੁਤ ਧੰਨਵਾਦ। Thank you, wish you all the best ji.